ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? मेरा नाम जी संदीप कौर है। मैं जिला प्रधान आशा वर्कर यूनियन दी ते फैसीलेटर यूनियन। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਤੁਹਾਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ MLA ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ PA ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ AC ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ TV ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ MP ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਹੈ। ਮੈਂ ਜ਼ਿਲਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਤੁਹਾਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ, ਇਹ
ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ ਆ ਮੀਤ ਹਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ, ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ, ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ ਹੈ ਜਿਹੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਹਾਂ, ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ
ਪਰਸਨ ਆ ਘਰੇ ਜਿਵੇਂ ਨੂੰਹ ਆ ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ ਗਰਾਊਂਡ ਲੈਵਲ ਤੇ ਕੰਮ ਕਰਵਾ ਕੇ ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ। ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ। ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ। ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਤੁਹਾਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਯਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ
ਹੁੰਦੀਆਂ ਨੇ ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ MP ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਹੈ ਜਿਹੜਾ ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ, ਸਾਡੇ ਬੱਚੇ ਨੇ ਨਾਲ।
ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ। ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ, ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਹਾਂ, ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ
ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ, ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ, ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ। ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ, ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ, ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ, ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀ
ਨੌਕਰੀਆਂ ਦਿੱਤੀਆਂ ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਆਹ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਆਉਂਦੇ, ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ, ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ, ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ
ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ। ਆ ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ
ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਹਾਂ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਹਾਂ ਇਹ,
ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ। ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ
ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿਉਂ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤ ਹਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀ ਆ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ, ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ।
ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ। ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ, ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਤੁਹਾਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ
ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਤੋਂ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ, ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀ
ਨੌਕਰੀਆਂ ਦਿੱਤੀਆਂ ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ ਹੈ ਜਿਹੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਸਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ, ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ, 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ, ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ, ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ
ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ, ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ, ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ। ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ
ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ ਹੈ ਜਿਹੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਹਾਂ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ।
2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ, ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਤਿਉਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ?
ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ ਆ ਮੀਤ ਤਿਉਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਹਾਂ। ਸਾਡੇ ਜਿਹੜੇ ਕੰਮਾਂ ਦੇ ਸੀਗੇ ਆਹ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ।
ਹਾਂ, ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ? ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕਿਆ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਤੁਹਾਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ।
ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ MP ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀ ਆ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ?
ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਉਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਹੈ ਜਿਹੜਾ ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ, ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ।
ਆ ਮੀਤ ਹਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤ ਹੈਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤ ਹਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ।
ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ ਹੈ ਜਿਹੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ, ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ, 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ, ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ, ਕੋਈ
ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ, ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਯਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ।
ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ, ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ ਆ ਮੀਤ ਹਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ, ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ, ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਫਿਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ ਹੈ ਜਿਹੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ, ਸਾਡੇ ਜਿਹੜੇ ਕੰਮਾਂ ਦੇ ਸੀਗੇ ਆਹ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਹਾਂ, ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ।
ਕੀ ਕਹਿ ਕੇ ਮੋੜ ਦਿੰਦੇ ਨੇ? ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ
ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਆ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ MP ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ MLA ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ PA ਅਖਬਾਰ ਨਹੀਂ ਪੜ੍ਹਦਾ,
ਉਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਆਹ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਆਉਂਦੇ, ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ, ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ, ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ, 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ, ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ, ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਤੁਹਾਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਂਹ ਤਿਉਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰ
ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ। ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ
ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹਾ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਸੀ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ, ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸੈਜੜਾ। ਸੈਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ
ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਤੁਹਾਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਤੁਹਾਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ।
ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤ ਹਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ, ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ, ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ, ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਹਾਂ, ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ
ਪਰਸਨ ਆ ਘਰੇ ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ ਗਰਾਊਂਡ ਲੈਵਲ ਤੇ ਕੰਮ ਕਰਵਾ ਕੇ ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਤੁਹਾਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ
ਹੁੰਦੀਆਂ ਨੇ ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ MP ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ? ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਮ ਸਵਰਨਜੀਤ ਕੌਰ ਆ ਜੀ। ਮੇਰਾ ਪਿੰਡ ਸਹਿਜੜਾ। ਹੈ ਜਿਹੜਾ ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ। ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ। ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਹਾਂ, ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ। ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ? ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ। 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕਿਆ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ।
ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ, ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰ
ਕਰਦੇ ਨੇ ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ ਘੱਟ ਤਨਖਾਹ ਦਿੱਤੀ ਆ ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਸੀ ਭਰਤੀ ਕਰਦੇ ਆ 2500 ਤੇ ਕਰਦੇ ਆ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ ਜਿਹੜੀ ਸਰਕਾਰ ਕਹਿੰਦੀ ਚੰਗੀ ਆ ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ ਅਸੀਂ ਹਰੇਕ ਦੀ ਗੱਲ ਸੁਣਾਂਗੇ ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ ਆ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ ਆ ਕੜਕ ਦੀ ਧੁੱਪ ਦੇ ਵਿੱਚ ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ ਕਿੱਥੋਂ ਆਏ ਹੋ ਜੀ ਕਿਹੜਾ ਪਿੰਡ ਆ ਤੁਹਾਡਾ ਮੇਰਾ ਨਾਮ ਸਵਰਨਜੀਤ ਕੌਰ ਆ ਜੀ ਮੇਰਾ ਪਿੰਡ ਸਹਿਜੜਾ ਹੈ ਜਿਹੜਾ ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ ਹਾਂਜੀ ਹਾਂਜੀ ਸਾਡੇ ਬੱਚੇ ਨੇ ਜੀ ਨਾਲ ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ 6 ਸਾਲ ਹੋ ਗਏ ਹਾਂਜੀ ਕਿਸੇ ਨੇ ਸੁਣੀ ਨਹੀਂ ਅੱਜ ਤੱਕ ਨਹੀਂ ਕੀ ਕਹਿ ਕੇ ਮੋੜ ਦਿੰਦੇ ਨੇ ਕੀ ਕਹਿੰਦੇ ਨੇ ਉੱਥੇ ਬਸ ਮੰਗ ਪੱਤਰ ਦੇ ਦਿੰਦੇ ਆ ਜੀ ਤੁਹਾਨੂੰ ਆਹ ਕੰਮ ਤੇ ਰੱਖਿਆ ਸੀ ਉਸ ਕੰਮ ਤੇ ਰੱਖਿਆ ਸੀ ਪਰ ਸੁਣਵਾਈ ਕੋਈ ਨਹੀਂ ਹੋ ਰਹੀ ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ ਕੁਛ ਨਹੀਂ ਦੇ ਰਹੇ ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾਗਾ ਘੱਟੋ ਘੱਟ ਪੈਨਸ਼ਨ ਦਿਓ ਸਾਨੂੰ 5 ਲੱਖ ਦੀ ਸਾਡੀ ਮੰਗ ਆ ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ ਜਿਵੇਂ ਨੂੰਹ ਆ ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ ਗਰਾਊਂਡ ਲੈਵਲ ਤੇ ਕੰਮ ਕਰਵਾ ਕੇ ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ ਕੋਈ ਵੀ ਸਰਕਾਰ ਆ ਜੇ ਸਭ ਦੀ ਆਪਦੀ ਨੀਤੀ ਹੁੰਦੀ ਆ ਵੋਟਾਂ ਵੇਲੇ ਕੁਛ ਹੋਰ ਕੰਮਾਂ ਵੇਲੇ ਕੁਛ ਹੋਰ ਜੇ ਕੋਈ ਕੰਮ ਆਉਂਦਾ ਹਸਪੀਟਲ 'ਚ ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ ਪਹਿਲਾਂ ਕੌਣ ਆਉਂਦਾ ਆਸ਼ਾ ਵਰਕਰ ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ ਕੰਮ ਵੀ ਖਤਮ ਹੋ ਜਾਂਦੇ ਨੇ ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ ਕੋਈ ਕਿਵੇਂ ਹੁੰਦੀ ਆ ਘਰੋਂ ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ ਆਈ ਤੁਰੀਆਂ ਫਿਰਦੀਆਂ ਨੇ ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ ਸਾਨੂੰ ਵੀ ਕੁਝ ਮਿਲਣਾ ਚਾਹੀਦਾ ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ ਪੈਨਸ਼ਨ ਮਿਲਦੀ ਆ ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ ਸਾਨੂੰ ਵੀ ਮਿਲਣਾ ਚਾਹੀਦਾ ਸਾਨੂੰ ਵੀ ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ ਬਿਲਕੁਲ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ ਕੋਈ ਬਣਦਾ ਮੁਆਵਜ਼ਾ ਹੈਗਾ ਉਸ ਨੂੰ
ਇਹਨਾਂ ਨੂੰ ਮਿਲ ਸਕੇ। ਤੇ ਆਸ ਆ ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਯਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰ
ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ ਆ ਮੀਤ ਹਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ, ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ, ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ ਹੈ ਜਿਹੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ, ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ
ਪਰਸਨ ਆ ਘਰੇ ਜਿਵੇਂ ਨੂੰਹ ਆ ਉਹਨਾਂ ਨੂੰ ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ ਗਰਾਊਂਡ ਲੈਵਲ ਤੇ ਕੰਮ ਕਰਵਾ ਕੇ ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ ਸਭ ਦੀ ਆਪਦੀ ਨੀਤੀ ਹੁੰਦੀ ਆ, ਵੋਟਾਂ ਵੇਲੇ ਕੁਝ ਹੋਰ, ਕੰਮਾਂ ਵੇਲੇ ਕੁਝ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ, ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ, ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਯਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ
ਹੁੰਦੀਆਂ ਨੇ ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ MP ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਫਿਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ MLA ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ PA ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ AC ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ? ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਮ ਸਵਰਨਜੀਤ ਕੌਰ ਆ ਜੀ। ਮੇਰਾ ਪਿੰਡ ਸਹਿਜੜਾ। ਹੈ ਜਿਹੜਾ ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ। ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ। ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਹਾਂ, ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ। ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ? ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ। 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ। ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ। ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ
ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ। ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਹੈ, ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ, ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀ
ਨੌਕਰੀਆਂ ਦਿੱਤੀਆਂ ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਆਉਂਦੇ, ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਹਾਂ, ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ, ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ, ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ, 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ, ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ, ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ
ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਤੁਹਾਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਤੁਹਾਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਹੈ, ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ
ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ, ਕੋਈ
ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ, ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ, ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਜਿਹੜਾ ਕੋਈ ਪੁੱਛ ਨਹੀਂ ਰਿਹਾ। ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖ ਇਹ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ।
ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ, ਕਿਉਂਕਿ ਜਿਹੜੀ ਇਹ ਸਰਕਾਰ ਆ ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਹੈ, ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ ਆ ਮੀਤ ਤਿਉਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ, ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ, ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ, ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਹਾਂ, ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ।
ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਤੁਹਾਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲਾਂ ਦੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ
ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਆ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ MP ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ MLA ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ PA ਅਖਬਾਰ ਨਹੀਂ ਪੜ੍ਹਦਾ,
ਆ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ, ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ ਹੈ ਜਿਹੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ, ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਆ ਮੀਤ ਤਿਉਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ,
ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ। ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ
ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ? ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਆਹ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ? ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ।
ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ, ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ।
ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਹੈ, ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ ਆ ਮੀਤ ਯਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ, ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ, ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ, ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ
ਪਰਸਨ ਆ ਘਰੇ ਜਿਵੇਂ ਨੂੰਹ ਆ ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ ਗਰਾਊਂਡ ਲੈਵਲ ਤੇ ਕੰਮ ਕਰਵਾ ਕੇ ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ। ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ। ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ। ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ। ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ ਯੂਨੀਅਨ,
ਹੁੰਦੀਆਂ ਨੇ ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ MP ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ MLA ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ PA ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ, ਅੱਜ ਉਹ ਆਮ ਘਰ ਦਾ ਮੁੰਡਾ ਤਾਂ AC ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਮ ਸਵਰਨਜੀਤ ਕੌਰ ਆ ਜੀ। ਮੇਰਾ ਪਿੰਡ ਸਹਿਜੜਾ। ਹੈ ਜਿਹੜਾ ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ। ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ। ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਹਾਂ, ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ। ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ? ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ। 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ। ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ। ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ?
ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ, ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀ
ਨੌਕਰੀਆਂ ਦਿੱਤੀਆਂ ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਹੁਣ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ ਹੈ ਜਿਹੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ, ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ, 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ, ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ, ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ
ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ, ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ। ਆ ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ
ਮੈਨੂਫੈਸਟਰੀ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਹੁਣ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ ਹੈ ਜਿਹੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਹਾਂ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ,
ਕੰਮਾਂ ਵੇਲੇ ਕੁਝ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ। ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ, ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਤੁਹਾਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ,
ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ ਆ ਮੀਤ ਤਿਉਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ? ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਹਾਂ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ ਤੇ
ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆ ਧੁੱਪ ਦੇ ਵਿੱਚ
ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ, ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ MP ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ, ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ।
ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ, ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ, ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ, 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ, ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ, ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਤੁਹਾਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਜਿਹੜਾ ਕੋਈ ਪੁੱਛ ਨਹੀਂ ਰਿਹਾ।
ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ
ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ, ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ, ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ ਹੈ ਜਿਹੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਹਾਂ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ।
ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਯਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ।
ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ ਆ ਮੀਤ ਹਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ, ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ ਹੈ ਜਿਹੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ, ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ
ਪਰਸਨ ਆ ਘਰੇ ਜਿਵੇਂ ਨੂੰਹ ਆ ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ ਗਰਾਊਂਡ ਲੈਵਲ ਤੇ ਕੰਮ ਕਰਵਾ ਕੇ ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਹਾਂ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ। ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ। ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ। ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਤੁਹਾਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ
ਹੁੰਦੀਆਂ ਨੇ ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ MP ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ MLA ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ PA ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ AC ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਮ ਸਵਰਨਜੀਤ ਕੌਰ ਆ ਜੀ। ਮੇਰਾ ਪਿੰਡ ਸਹਿਜੜਾ। ਹੈ ਜਿਹੜਾ ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ। ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਆਉਂਦੇ, ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ। ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ? ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ। 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ, ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ, ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ।
ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ। ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ, ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ?
ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਸੀ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ, ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ, ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ, 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ, ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ,
ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ।
ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਹੈ, ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤ ਹਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ, ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ, ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਹਾਂ, ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ
ਪਰਸਨ ਆ ਘਰੇ ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ ਗਰਾਊਂਡ ਲੈਵਲ ਤੇ ਕੰਮ ਕਰਵਾ ਕੇ ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ
ਹੁੰਦੀਆਂ ਨੇ ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ MP ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ MLA ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ PA ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ AC ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ? ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਮ ਸਵਰਨਜੀਤ ਕੌਰ ਆ ਜੀ। ਮੇਰਾ ਪਿੰਡ ਸਹਿਜੜਾ। ਹੈ ਜਿਹੜਾ ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ। ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ। ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਹਾਂ, ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ। ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ? ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ। 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ।
ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹਾ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਉਹੀ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ, ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ?
ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਫਿਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ ਹੈ ਜਿਹੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ,
ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਤੁਹਾਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਤੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਤੁਹਾਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ, ਇਹ
ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ ਆ ਮੀਤ ਹਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ, ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ, ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਔਰ ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ, ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਹਾਂ, ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ
ਪਰਸਨ ਆ ਘਰੇ ਜਿਵੇਂ ਨੂੰਹ ਆ ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ ਗਰਾਊਂਡ ਲੈਵਲ ਤੇ ਕੰਮ ਕਰਵਾ ਕੇ ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਝ ਹੋਰ, ਕੰਮਾਂ ਵੇਲੇ ਕੁਝ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ। ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ। ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ। ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਯਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ
ਹੁੰਦੀਆਂ ਨੇ ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ MP ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ MLA ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ PA ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ AC ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ? ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਮ ਸਵਰਨਜੀਤ ਕੌਰ ਆ ਜੀ। ਮੇਰਾ ਪਿੰਡ ਸਹਿਜੜਾ। ਹੈ ਜਿਹੜਾ ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ। ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ। ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ। ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ? ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ। 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ। ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ। ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ। ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ
ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ। ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ, ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ। ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ, ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ
ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ। ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਆਹ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਆਉਂਦੇ, ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ, ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ, ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ, 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ, ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ, ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ
ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਸਿਵਲ ਸਰਜਨ ਨੂੰ ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ। ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ
ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਹਾਂ, ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ
ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ। ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿ ਦਿੰਦੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕਿਆ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤ ਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ। ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ? ਆਮ ਘਰ ਦੇ ਮੁੰਡੇ ਨਾਲ ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ
ਸਾਂਝੀ ਕਰਨ ਲੱਗਿਆ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ। ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ। ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ, ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਨਹੀਂ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤ ਹਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀ ਜਿਹੜੀ ਆ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ? ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ, ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ। ਸਹਿਜੜਾ? ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ।
ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ। ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ, ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਤੁਹਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਤੁਹਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ, ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ। ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਹੈਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ
ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ, ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ। ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾਂ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ। ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ, ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ, ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ, ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ। ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਜਿਹੜੇ ਇਹ ਰੁਜ਼ਗਾਰ ਦੀ ਗੱਲ ਕਰਦੇ ਨੇ, ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਅਜਿਹੀਆਂ ਨੌਕਰੀਆਂ ਨੂੰ ਇਹ ਪਰ ਬੋਰਡ ਲਾ ਦਿੰਦੇ ਨੇ ਵੀ ਅਸੀਂ ਨੌਕਰੀ
ਨੌਕਰੀਆਂ ਦਿੱਤੀਆਂ ਉਹਨਾਂ ਨੂੰ ਇਹ ਗਿਣਤੀ ਦੇ ਵਿੱਚ ਲੈ ਕੇ ਆਉਂਦੇ ਨੇ। ਜੇ ਅੱਜ ਇੱਕ ਆਸ਼ਾ ਵਰਕਰ ਦੀ ਤਨਖਾਹ 2500 ਰੁਪਈਆ ਗਈ, ਕੀ ਇਸ ਨੂੰ ਅਸੀਂ 2500 ਰੁਪਈਆ ਜੇ ਆਸ਼ਾ ਵਰਕਰ ਨੂੰ ਇੱਕ ਨੂੰ ਨੌਕਰੀ ਦਿੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਇਹ ਸਰਕਾਰ ਨੂੰ ਨੱਕ ਡਬੋ ਕੇ ਮਰ ਜਾਣਾ ਚਾਹੀਦਾਗਾ ਵੀ ਜਿਹੜੀ ਆਸ਼ਾ ਵਰਕਰ ਦੀ ਅਸੀਂ ਭਰਤੀ ਕਰਦੇ ਆ 2500 ਤੇ ਕਰਦੇ ਆ, ਉਹਦਾ ਅਸੀਂ ਬੋਰਡ ਲਾ ਰਹੇ ਹਾਂਗੇ ਵੀ ਅਸੀਂ ਨੌਕਰੀਆਂ ਦਿੱਤੀਆਂ। ਇਹੋ ਜਿਹੇ ਲੱਛਣ ਇਹ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ ਸੱਤਾ ਚਾਹੁੰਦੀ ਆ, ਜਿਹੜੀ ਸਰਕਾਰ ਕਹਿੰਦੀ ਚੰਗੀ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ। ਸਰਕਾਰ ਕਹਿੰਦੀ ਅਸੀਂ ਸੱਥਾਂ 'ਚ ਚੱਲਦੇ ਹਾਂ, ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਤਾਂ ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆਹ ਕੜਕ ਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਜੇ ਉਹ ਆਮ ਘਰਾਂ ਦਾ ਹੁੰਦਾ ਸਾਡੀ ਤਕਲੀਫ ਹੁੰਦੀ, ਸਾਡੀ ਆ ਕੇ ਤੇ ਗੱਲਬਾਤ ਸੁਣਦੇ ਉਹ, ਪਰ ਇੱਕ ਵੀ ਨੁਮਾਇੰਦਾ ਇਹਨਾਂ ਦਾ ਸਾਡੇ ਕੋਲ ਕੋਈ ਗੱਲਬਾਤ ਕਰਨ ਨਹੀਂ ਆਇਆ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਕਿ ਨਾਲ ਲੈ ਕੇ ਆਈਆਂ ਨੇ ਆਸ਼ਾ ਵਰਕਰ। ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ ਤੁਹਾਡਾ? ਮੇਰਾ ਨਾਮ ਸਵਰਨਜੀਤ ਕੌਰ ਆ ਜੀ, ਮੇਰਾ ਪਿੰਡ ਸਹਿਜੜਾ ਹੈ ਜਿਹੜਾ। ਹਾਂਜੀ। ਇਹ ਬੱਚੇ ਨਾਲ ਤੁਹਾਡੇ ਆਏ ਨੇ? ਹਾਂਜੀ ਹਾਂਜੀ, ਸਾਡੇ ਬੱਚੇ ਨੇ ਜੀ ਨਾਲ। ਇਹ ਫਿਰ ਇੰਨੀ ਗਰਮੀ ਦੇ ਵਿੱਚ ਜਿਹੜੀ ਧੁੱਪ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਕਿਉਂ ਨਾਲ ਲੈ ਕੇ ਆਏ ਹੋ ਇੱਥੇ? ਬੱਚਿਆਂ ਨੂੰ ਜੀ ਸਾਡਾ ਜਿਹੜਾ ਹੈਗਾ ਨਾ, ਉਹਨਾਂ ਨੇ ਸਰਕਾਰ ਨੇ ਜਿਹੜਾ ਸਾਨੂੰ ਕੁਝ ਵੀ ਨਹੀਂ ਮਿਲਦਾ ਹੈਗਾ ਗਾ, ਅਸੀਂ ਮਾਨ ਭੱਤੇ ਤੇ ਕੰਮ ਕਰਦੇ ਆ। ਸਾਡੇ ਜਿਹੜੇ ਕੰਮਾਂ ਦੇ ਸੀਗੇ ਉਹ ਵੀ ਕੱਟੇ ਗਏ ਨੇਗੇ, ਤੇ ਉਹਦਾ ਕਾਰਨ ਅਸੀਂ ਇੱਥੇ ਬੈਠੇ ਆਂਗੇ। ਨਾਲ ਸਾਡੇ ਬੱਚੇ ਉਹਨੇ ਛੁੱਟੀਆਂ ਨੇ ਜੀ ਬੱਚਿਆਂ ਨੂੰ, ਤਾਂ ਕਰਕੇ ਬੱਚੇ ਸਾਡੇ ਨਾਲ ਹੁੰਦੇ ਆ, ਘਰੇ ਕੋਈ ਸੰਭਾਲਣ ਵਾਲਾ ਹੈ ਨਹੀਂ ਇਹਨਾਂ ਨੂੰ। ਤਾਂ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਆਸ਼ਾ ਵਰਕਰਾਂ ਦਾ ਰੌਲਾ ਪੈ ਰਿਹਾ, ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਸੰਘਰਸ਼ ਕਰਦਿਆਂ ਨਜ਼ਰ ਆਉਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਗਏ ਹੋਵੋਗੇ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਸੰਘਰਸ਼ ਕੀਤੇ ਹੋਣੇ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ ਨੂੰ ਆਪਣੀ? ਸਾਨੂੰ 6 ਸਾਲ ਹੋ ਗਏ ਜੀ ਤਕਰੀਬਨ। 6 ਸਾਲ ਹੋ ਗਏ। ਹਾਂਜੀ। ਕਿਸੇ ਨੇ ਸੁਣੀ ਨਹੀਂ ਅੱਜ ਤੱਕ? ਨਹੀਂ। ਕੀ ਕਹਿ ਕੇ ਮੋੜ ਦਿੰਦੇ ਨੇ, ਕੀ ਕਹਿੰਦੇ ਨੇ ਉੱਥੇ? ਬਸ ਮੰਗ ਪੱਤਰ ਦੇ ਦਿੰਦੇ ਆ ਜੀ, ਸਾਨੂੰ ਆਹ ਕੰਮ ਤੇ ਰੱਖਿਆ ਸੀ, ਉਸ ਕੰਮ ਤੇ ਰੱਖਿਆ ਸੀ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਹੁਣ ਸਾਡਾ ਮੇਨ ਮੁੱਦਾ ਜੀ ਜਿਹੜਾ 58 ਸਾਲ ਦਾ, ਕਹਿੰਦੇ ਹਾਂ ਵੀ ਸਾਨੂੰ ਫਾਰਗ ਕੀਤਾ ਜਾ ਰਿਹਾ, ਕੁਛ ਨਹੀਂ ਦੇ ਰਹੇ। ਇੰਨਾ ਟਾਈਮ ਕੁੜੀਆਂ ਨੇ ਕੰਮ ਕੀਤਾ, ਜਾਂਦੇ ਸਮੇਂ ਸਾਨੂੰ ਕੁਛ ਨਹੀਂ ਦੇ ਰਹੇ। ਇਹ ਤਾਂ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈਗਾ ਗਾ। ਘੱਟੋ ਘੱਟ ਪੈਨਸ਼ਨ ਦਿਓ ਸਾਨੂੰ, 5 ਲੱਖ ਦੀ ਸਾਡੀ ਮੰਗ ਆ। ਜੇ ਕੋਈ ਵੀ ਆਸ਼ਾ ਵਰਕਰ ਰਿਟਾਇਰ ਹੁੰਦੀ ਆ, ਮਗਰ ਉਹਦੇ ਕੋਈ ਜਿਹੜਾ ਪਰਸਨ ਆ ਘਰੇ, ਜਿਵੇਂ ਨੂੰਹ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹਨਾਂ ਨੂੰ ਨੌਕਰੀ ਵੀ ਦਿਓ। ਇਹ ਨਹੀਂ ਹੈਗਾ ਵੀ ਸਾਥੋਂ ਇੰਨਾ ਟਾਈਮ ਕੰਮ ਕਰਵਾ ਕੇ, ਗਰਾਊਂਡ ਲੈਵਲ ਤੇ ਕੰਮ ਕਰਵਾ ਕੇ, ਸ਼ੋਸ਼ਣ ਕਰਕੇ ਸਾਨੂੰ ਖਾਲੀ ਹੱਥ ਭੇਜ ਦਿਓ ਤੁਸੀਂ। ਇਸ ਕਰਕੇ ਸਾਡਾ ਇਹੀ ਰੋਸ ਪ੍ਰਦਰਸ਼ਨ ਆ ਵੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਵੈਸੇ ਤਾਂ ਅਸੀਂ ਬਹੁਤ ਟਾਈਮ ਤੋਂ ਕਰ ਰਹੇ ਆ ਇਹ ਜਿਹੜੀਆਂ ਮੰਗਾਂ ਪਿੱਛੇ ਸਾਡਾ ਪੈਟ ਸਿਆਪਾ ਚੱਲਦਾ। ਕੋਈ ਵੀ ਸਰਕਾਰ ਆ ਜੇ, ਸਭ ਦੀ ਆਪਦੀ ਨੀਤੀ ਹੁੰਦੀ ਆ। ਵੋਟਾਂ ਵੇਲੇ ਕੁਛ ਹੋਰ, ਕੰਮਾਂ ਵੇਲੇ ਕੁਛ ਹੋਰ। ਜੇ ਕੋਈ ਕੰਮ ਆਉਂਦਾ ਹਸਪੀਟਲ 'ਚ, ਨਵੀਂ ਸਰਕਾਰ ਆਉਂਦੀ ਹੈ ਜਾਂ ਕੋਈ ਕੰਮ ਆਉਂਦਾ, ਪਹਿਲਾਂ ਕੌਣ ਆਉਂਦਾ? ਆਸ਼ਾ ਵਰਕਰ। ਕੀ ਗੱਲ ਵੀ ਛੋਟੇ ਛੋਟੇ ਕੰਮਾਂ ਵਾਸਤੇ ਆਸ਼ਾ ਵਰਕਰ ਤੇ ਤਨਖਾਹਾਂ ਵਾਸਤੇ ਕੋਈ ਨਹੀਂ? ਸਾਡੇ ਵੇਲੇ ਫੰਡ ਵੀ ਖਤਮ ਹੋ ਜਾਂਦੇ ਨੇ, ਕੰਮ ਵੀ ਖਤਮ ਹੋ ਜਾਂਦੇ ਨੇ, ਕਹਿੰਦੇ ਨੇ ਤੁਹਾਡੇ ਵੇਲੇ ਤਾਂ ਫੰਡ ਨਹੀਂ ਹੈਗੇ। ਉੱਤੋਂ ਚੱਕ ਕੇ ਸਾਡੀਆਂ ਤਨਖਾਹਾਂ 2-2 ਮਹੀਨੇ ਨਹੀਂ ਪਾਉਂਦੇ ਜੀ। 2-2 ਮਹੀਨੇ ਸਾਡੀਆਂ ਤਨਖਾਹਾਂ ਪੈ ਹੀ ਨਹੀਂ ਰਹੀਆਂ। ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਉਹ ਵੀ ਛੱਡ ਬੈਠੀਆਂ। ਇੱਥੋਂ ਤੱਕ ਕਿ ਇਹੋ ਜਿਹੀਆਂ ਕੁੜੀਆਂ ਨੇ ਦਿਨ 2-2 ਦਿਨ ਲੱਗ ਜਾਂਦੇ ਨੇ ਡਿਲੀਵਰੀਆਂ ਤੇ, ਬੱਚੇ ਘਰੇ ਰੋਟੀ ਨੂੰ ਤਰਸੀ ਜਾਂਦੇ ਨੇ ਵੀ ਕੌਣ ਬਣਾਓ। ਕੋਈ ਸਿੰਗਲ ਫੈਮਿਲੀ ਦੀ ਹੁੰਦੀ ਆ, ਕੋਈ ਕਿਵੇਂ ਹੁੰਦੀ ਆ ਘਰੋਂ। ਬਸ ਇਹਨਾਂ ਨੂੰ ਸਰਕਾਰਾਂ ਨੂੰ ਆਇਆ ਵੀ ਇਹ ਕਿਤੇ ਬੇਲੀਆਂ ਨੇ, ਆਈ ਤੁਰੀਆਂ ਫਿਰਦੀਆਂ ਨੇ। ਪਰ ਅਸੀਂ ਹੁਣ ਇਸ ਕਰਕੇ ਸਾਂਝੇ ਮੋਰਚੇ ਤੇ ਧਰਨੇ ਲਾ ਰਹੇ, ਸਾਰੇ ਪੰਜਾਬ 'ਚ ਲਾ ਰਹੇ ਵੀ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਅਸੀਂ ਇਹ ਇਕੱਲੇ ਕੰਮਾਂ ਵਾਸਤੇ ਨਹੀਂ ਰੱਖੀਆਂ ਹੈਗੀਆਂ, ਸਾਨੂੰ ਵੀ ਕੁਝ ਮਿਲਣਾ ਚਾਹੀਦਾ। ਹੋਰਾਂ ਮੁਲਾਜ਼ਮਾਂ ਨੂੰ ਕਿਵੇਂ ਮਿਲਦਾ? ਪੈਨਸ਼ਨ ਮਿਲਦੀ ਆ, ਜਾਂਦਿਆਂ ਨੂੰ ਫਾਰਗ ਹੁੰਦਿਆਂ ਨੂੰ ਕੁਛ ਨਾ ਕੁਛ ਮਿਲਦਾ, ਸਾਨੂੰ ਵੀ ਮਿਲਣਾ ਚਾਹੀਦਾ। ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਇੰਨਾ ਟਾਈਮ ਮਿਹਨਤ ਕੀਤੀ ਆ, ਸਾਡੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਨੂੰ 1000 ਰੁਪਇਆ ਦੇ ਕੇ ਘਰੇ ਤੋਰ ਦਿਓ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਵੇਂ ਹੀ ਸਰਕਾਰ ਤੱਕ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਉਣ ਦੀ, ਤਾਂ ਕਿ ਜਿਹੜਾ ਇਹਨਾਂ ਦਾ ਕੋਈ ਬਣਦਾ ਹੱਕ ਆ, ਕੋਈ ਬਣਦਾ ਮੁਆਵਜ਼ਾ ਗਾ, ਉਸ ਨੂੰ ਇਹਨਾਂ ਨੂੰ ਮਿਲ ਸਕੇ। ਤੇ ਆਸ ਆ, ਉਮੀਦ ਆ ਕਿ ਇਸ ਖਬਰ ਨੂੰ ਜਿਹੜੀ ਸਰਕਾਰ ਆ ਉਹ ਵੀ ਸੁਣੇਗੀ, ਤੇ ਇਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਗੱਲਾਂ ਵੀ ਜਿਹੜੀਆਂ ਕਿ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ
ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਤੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਮੀਤਿਹਾਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ। ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ, ਫਿਰ ਤੁਹਾਡਾ ਕੀ ਰੌਲਾ ਪੈ ਗਿਆ ਇਹ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਗਏ? ਕੀ ਕਿਸੇ ਨੂੰ ਰੈਗੂਲਰ ਕੋਈ ਉਹ ਨੌਕਰੀਆਂ ਦਿੱਤੀਆਂ ਨੇ, ਜਾਂ ਸਕੂਲਾਂ 'ਚ ਟੀਚਰ ਭਰਤੀ ਕੀਤੇ ਨੇ, ਜਾਂ ਇੱਥੇ ਡਾਕਟਰ ਭਰਤੀ ਕੀਤੇ ਨੇ, ਜਾਂ ਕੋਈ ਹੋਰ ਸਟਾਫ ਭਰਤੀ ਕੀਤਾ? ਇਹਨਾਂ ਨੇ ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀ ਹੈਗੀ, ਜਿਨ੍ਹਾਂ ਨੂੰ ਇਨਸੈਂਟਿਵ ਤੇ ਰੱਖਿਆ ਜਾਂਦਾ, ਜਾਂ ਭਰਤੀ ਕੀਤੀ ਆਸ਼ਾ ਵਰਕਰਾਂ ਦੀ, ਜਾਂ ਭਰਤੀ ਕਰਦੇ ਨੇ ਇਹ ਸਾਡੀਆਂ ਆਂਗਣਵਾੜੀ ਭੈਣਾਂ ਦੀ, ਜਿਨ੍ਹਾਂ ਨੂੰ ਕਿ ਸਰਕਾਰ ਨੂੰ ਕੋਟੇ 'ਚੋਂ ਘੱਟ ਤਨਖਾਹ ਤੇ ਚੁੱਪ ਹੋ ਜਾਂਦੀਆਂ ਨੇ, ਘੱਟ ਤਨਖਾਹ ਦਿੱਤੀ ਆ। ਇੱਕ ਆਮ ਘਰ ਦਾ ਮੁੰਡਾ ਇਸ ਵਾਰ ਮੁੱਖ ਮੰਤਰੀ ਬਣਿਆ, ਕੋਈ ਗੱਲਬਾਤ ਹੋਈ ਉਹਨਾਂ ਨਾਲ ਆਮ ਘਰ ਦੇ ਮੁੰਡੇ ਨਾਲ? ਕੋਈ ਆਮ ਘਰ ਦੇ ਮੁੰਡੇ ਨੂੰ ਰੋਜ਼ ਪੱਤਰਕਾਰਾਂ ਨੂੰ ਅਖਬਾਰਾਂ ਵਿੱਚ ਸਾਡੀ ਖਬਰ ਲੱਗਦੀ ਹੈਗੀ ਕਿ ਐਮਐਲਏ ਇੱਥੋਂ ਦਾ ਅਖਬਾਰ ਨਹੀਂ ਪੜ੍ਹਦਾ, ਕਿ ਉਹਦਾ ਪੀਏ ਅਖਬਾਰ ਨਹੀਂ ਪੜ੍ਹਦਾ। ਆਹ ਧੁੱਪ ਦੇ ਵਿੱਚ ਆ ਛੁੱਟੀਆਂ ਹੋਣ ਕਰਕੇ ਬੱਚੇ ਸਾਡੇ ਘਰੇ ਨੇਗੇ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਨਾਲ ਲੈ ਕੇ ਆਉਂਦੀਆਂ ਨੇ। ਆ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅੱਜ ਉਹ ਆਮ ਘਰ ਦਾ ਮੁੰਡਾ ਤਾਂ ਏਸੀ ਦੇ ਵਿੱਚ ਪਿਆ ਨਾ, ਤੇ ਆਹ ਜਿਹੜੇ ਆਮ ਘਰਾਂ ਦੇ ਲੋਕ ਨੇ ਤਾਂ ਧੁੱਪ 'ਚ ਬੈਠੇ ਨੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦਾ ਖਾਸ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਹੁੰਦੇ ਨੇ ਤਾਂ ਉੱਥੇ ਹੀ ਧਰਨੇ ਮੁਜ਼ਾਹਰੇ ਪ੍ਰਦਰਸ਼ਨਾਂ ਦੇ ਤਹਿਤ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵੱਲੋਂ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਂਦਾ ਹੈ। ਤਾਂ ਅੱਜ ਦਾ ਜਿਹੜਾ ਇਹ ਅਸੀਂ ਤੁਹਾਡੇ ਸਨਮੁਖੇ ਤਸਵੀਰਾਂ ਕਰਾਂਗੇ, ਤੁਹਾਡੇ ਰੂਬਰੂ ਇਹ ਤਸਵੀਰਾਂ ਕਰਾਂਗੇ। ਤਾਂ ਇਹ ਤਸਵੀਰਾਂ ਆਸ਼ਾ ਵਰਕਰ ਜਿਹੜੀਆਂ ਮੈਡਮਾਂ ਹੁੰਦੀਆਂ ਨੇ, ਯੂਨੀਅਨ ਹੁੰਦੀਆਂ ਨੇ, ਯੂਨੀਅਨਾਂ ਦੇ ਵਿੱਚੋਂ ਇੱਕ ਯੂਨੀਅਨ ਆਸ਼ਾ ਵਰਕਰਾਂ ਦੀ ਆ। ਤਾਂ ਆਸ਼ਾ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਸਵੀਰ ਹੁਣੇ ਨਵੇਂ ਬਣੇ ਐਮਪੀ ਗੁਰਮੀਤ ਸਿੰਘ ਮੀਤਹਿਰ ਦੇ ਸ਼ਹਿਰ ਦੀ ਆ, ਬਰਨਾਲੇ ਦੀ ਆ। ਤਾਂ ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਤਸਵੀਰ ਜਿਹੜੀ ਕਿ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਵੱਡੀਆਂ ਗਰੰਟੀਆਂ, ਵੱਡੇ ਵਾਅਦੇ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਇੰਨੇ ਹਜ਼ਾਰ ਮੁਲਾਜ਼ਮ ਲੱਗ ਗਏ। ਪਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਇਹਨਾਂ ਨੂੰ ਧਰਨਿਆਂ ਨੂੰ ਚਲਾ ਰਹੇ ਨੇ, ਇਹਨਾਂ ਦੇ ਸੰਚਾਲਕ ਨੇ, ਪਿਛਲੇ 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਧਰਨੇ ਮੁਜ਼ਾਹਰਿਆਂ 'ਤੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ? ਕਦੋਂ ਤੋਂ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਕਿ ਉਹ ਕਰ ਰਹੇ ਹੋ? ਮੇਰਾ ਨਾਮ ਜੀ ਸੰਦੀਪ ਕੌਰ ਆ, ਮੈਂ ਜ਼ਿਲ੍ਹਾ ਪ੍ਰਧਾਨ ਆਸ਼ਾ ਵਰਕਰ ਯੂਨੀਅਨ ਦੀ ਤੇ ਫੈਸੀਲੇਟਰ ਯੂਨੀਅਨ। ਅਸੀਂ 21 ਤਰੀਕ ਤੋਂ ਜਿਹੜਾ ਇਹ ਧਰਨਾ ਮੁਜ਼ਾਹਰੇ ਕਰ ਰਹੇ ਹਾਂਗੇ। ਅਸੀਂ ਪਹਿਲਾਂ ਸਰਕਾਰ ਨੂੰ ਨੋਟਿਸ ਦੇ ਚੁੱਕੇ ਹਾਂ, ਸਿਵਲ ਸਰਜਨ ਨੂੰ, ਵੀ ਜੇ 21 ਤਰੀਕ ਤੋਂ ਲੈ ਕੇ ਵੀ ਅਸੀਂ 28 ਤਰੀਕ ਤੱਕ ਹੜਤਾਲ ਕਰਾਂਗੇ ਸਾਰੇ ਕੰਮ ਨੂੰ ਛੱਡ ਕੇ। ਅੱਜ ਬੁੱਧਵਾਰ ਆ, ਜਿਹੜਾ ਸਾਡਾ ਮੇਨ ਕੰਮ ਹੁੰਦਾ ਟੀਕਾਕਰਨ ਕਰਾਉਣਾ ਹੁੰਦਾ ਸੀ ਬੱਚਿਆਂ ਦਾ, ਬੱਚਿਆਂ ਨੂੰ ਜਿਹੜੇ ਬਿਮਾਰੀਆਂ ਤੋਂ ਬਚਾਉਂਦੇ ਆਗੇ, ਅੱਜ ਅਸੀਂ ਉਹ ਵੀ ਬੰਦ ਕੀਤਾ ਵੀ ਸਰਕਾਰ ਨੂੰ ਪਤਾ ਲੱਗ ਜੇ ਵੀ ਜੇ ਆਸ਼ਾ ਵਰਕਰਾਂ ਕੰਮ ਨਹੀਂ ਕਰਨਗੀਆਂ ਤਾਂ ਪਿੰਡਾਂ ਵਿੱਚ ਜਿਹੜੇ ਲੋਕ ਨੇਗੇ ਉਹ ਖੱਜਲ ਖੁਆਰ ਹੋ ਰਹੇ ਨੇ। ਆ ਸਾਡੇ ਕੋਲ ਮਰੀਜ਼ ਅੱਜ ਵੀ ਖੜੇ ਨੇ ਇੱਥੇ ਵੀ ਸੋਡੇ ਤੋਂ ਬਿਨਾ ਸਾਨੂੰ ਹਸਪਤਾਲ ਦੇ ਵਿੱਚ ਆ ਜਿਹੜਾ ਕੋਈ ਪੁੱਛ ਨਹੀਂ ਰਿਹਾ। ਕਿਉਂਕਿ ਜਿਹੜੀ ਇਹ ਸਰਕਾਰ ਆ, ਇੱਕ ਪਾਸੇ ਤਾਂ ਆਮ ਪਾਰਟੀ ਦੀ ਸਰਕਾਰ ਇਹ ਵਾਅਦੇ ਕਰਦੀ ਸੀ ਕਿ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਲੱਗਣ ਨਹੀਂ ਦੇਵਾਂਗੇ, ਇੱਕ ਪਾਸੇ ਆਸ਼ਾ ਵਰਕਰਾਂ 21 ਤਰੀਕ ਤੋਂ ਬੈਠੀਆਂ ਨੇ। ਸਾਡੀ ਕਿਸੇ ਨੁਮਾਇੰਦੇ ਨੇ ਆ ਕੇ ਇੱਥੇ ਗੱਲਬਾਤ ਲਈ ਸਾਡੇ ਨਾਲ ਤਿਆਰ ਹੀ ਨਹੀਂ ਹੋਏ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਗੇ, ਕਿਉਂਕਿ ਜਿੱਥੇ ਇਹਨਾਂ ਨੂੰ ਪੁੱਛਣਾ ਬਣਦਾ ਸੀ। ਆ ਮੀਤਹਿਰ ਹੁਣ ਵੋਟਾਂ ਦੇ ਵਿੱਚ ਜਿੱਤਿਆਗਾ, ਹੁਣ ਤਾਂ 13 ਤੋਂ ਇਹਨਾਂ ਦੇ 3 ਜਿੱਤੇ ਨੇਗੇ, ਅਗਲੀ ਵਾਰ ਅਸੀਂ 0 ਵੀ ਕਰਕੇ ਦਿਖਾਵਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਡੀ ਮੰਗਾਂ ਮੰਨਾਂਗੇ,
ਕਰਾਂਗੇ। ਇਹ ਸਰਕਾਰ ਨੇ ਸਪੈਸ਼ਲ ਆਪਦੇ ਚੋਣ ਮੈਨੂਫੈਸਟੋ ਦੇ ਵਿੱਚ ਲਿਖਿਆ ਸੀ ਵੀ ਆਸ਼ਾ ਵਰਕਰਾਂ ਦੀ ਤੇ ਆਂਗਣਵਾੜੀ ਵਰਕਰਾਂ ਦੀ ਜਿਹੜੀ ਤਨਖਾਹ ਗਈ ਉਹ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀਗੀ, ਸਗੋਂ ਦੀ ਸਾਡੀਆਂ ਜਿਹੜੀਆਂ ਇਨਸੈਂਟਿਵ ਮਿਲਦਾ ਸੀ ਉਹਦੇ ਤੇ ਕੱਟ ਲਾ ਕੇ ਉਹ ਵੀ ਕੱਟਿਆ ਗਿਆ ਤੇ ਸਾਨੂੰ ਸਗੋਂ ਦੀ 58 ਸਾਲ ਵਾਲੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਕੇ ਕੁੜੀਆਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਜਿਹਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਕੱਲੀ ਸਾਡੀ ਇੱਕ ਜਥੇਬੰਦੀ ਹੀ ਨਹੀਂ ਇਸ ਦਾ ਵਿਰੋਧ ਕਰ ਰਹੀ, ਸਾਡੀਆਂ 5 ਜਥੇਬੰਦੀਆਂ ਨੇ। ਅਸੀਂ 4 ਜਥੇਬੰਦੀਆਂ ਸਾਂਝਾ ਫਰੰਟ ਆ ਜਿਹੜਾ ਬਣਿਆਗਾ, ਇਕੱਠੀਆਂ ਹੋ ਕੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਂਝੇ ਫਰੰਟ ਵੱਲੋਂ ਸਾਰੀਆਂ ਜਥੇਬੰਦੀਆਂ ਲੜ ਰਹੇ ਹਾਂ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਰਹਿ ਗਈਆਂ ਉਹ ਵੀ ਕੋਈ ਡੀਸੀਆਂ ਨੂੰ ਮੰਗ ਪੱਤਰ ਦੇ ਰਹੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਜਿਵੇਂ ਸਰਕਾਰ ਦੇ ਵੱਲੋਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੇ ਮੁੰਡੇ ਕੁੜੀਆਂ ਨੂੰ ਜਿਹੜਾ ਕਿ ਰੁਜ਼ਗਾਰ ਦਿੱਤਾ। ਫਿਰ